मेरे अपने चैनल से भी स्टूडेंट ने 40 डेज जिहड़े आ और कंटीन्यूअसली क्लासा लगाईयां। हुण जे क्लासा भी 40 डेज तां ही चलियां कि जे स्टूडेंट उन्हूं वाच कर रहे सी और जे स्टूडेंट वाच करदे सी तां ही असीं क्लासा जिहड़ियां कंटीन्यूअसली लगा सके। हुण इट मीनस की होया कि इस साल जिहड़ा है स्टूडेंट दे विच मैरिटोरियस दे विच जाण दा क्रेज थोड़ा पहलां नालों ज़्यादा, सो इस करके उन्होंने तैयारी भी ज्यादा की है, सो इस करके उन्होंने मार्क्स भी थोड़े जे हाई जाने की आप उम्मीद रख सकते। पर असी यह नहीं कह सकते कि जी एडमिशन है वह किन्ने तक होगी, 55 वाले की होजूगी, 56 की होजूगी या 60 की होजूगी, आप इस बारे कुछ भी कलैरिटी जी नहीं दस सकते। हूँ कलैरिटी तुम्हें कदों क्लीयर होगी, जो रिजल्ट आऊगा। हूँ रिजल्ट देखने के लिए स्टूडेंट की करते हैं, स्टूडेंट गूगल से सर्च मारते हैं मैरिटोरियस रिजल्ट, ओह बजाए इसके कि आह वाली जी ऑफिशियल साइट है ये उपर क्लिक कर तकरीबन जिथे लिखा हो स्टूडेंट क्लिक करते हैं या तो नीचे वाली ए साइट पर या फिर इस तरीके की कई होर साइटा। हूँ ये जी साइट है सरकारी एग्जाम डॉट इन, एक साइट है ऑफिशियली साइट है किसी की, जिमें यूट्यूब से अपने अपने चैनल ने अपने अपनी प्रडिक्शन दसते हैं, सो इस तरीके की भी एक सरकारी एग्जाम जी साइट है, इन्होंने अपनी प्रडिक्शन पाई हुई है कि मैरिटोरियस सोसाइटी पंजाब हैज नॉट येट रिलीज्ड द रिजल्ट द एक्सपैक्टड डेट, इतने साफ लिखा उन्होंने एक्सपैक्टड डेट दिस मैरिटोरियस स्कूल रिजल्ट इज बीइंग टोल्ड 28/6/2023, यानी 28 जून जी एक्सपैक्टड जी डेट कही जा रही है। इस तरीके की एक्सपैक्टड डेट जी हर एग्जाम के लगाई जाती हैं, चाहे वह 10th का रिजल्ट हो जाए या प्लस 2 का रिजल्ट हो जाए, हरेक एग्जाम के इस तरीके दई साइट्स वालों जी अपनी अपनी एक्सपैक्टड लगाई जाती हैं, ता जो जो स्टूडेंट हैगा वो उन्होंने साइट पर आके विजिट करे और उन्होंने जी साइट आ वो ट्रेंडिंग दे विच आवे। सो इस करके स्टूडेंट तुसी इस चीज़ों देख सकते हो, पर आप इस गल तो रोकते नहीं है, पर जी ऑफिशियल साइट है जिथे तुहाडा रिजल्ट आऊगा वो यही आ meritoriousschool.com, ये एक ऑफिशियल साइट है जिथे तुहाडा रिजल्ट आऊ। लास्ट वीडियो विच मैं तुहाडे नाल यही गल की सी कि एक होशियारपुर या एक होर दो तीन डिस्ट्रिक्ट ने जिथे जिहड़े सैट 3 दी जिहड़ी आंसर की है वो मे बी गलत जिहड़ी अपलोड हुई है, वह स्टूडेंट के जिहड़े आंसर मैच नहीं करते, या किसी सेंटर के विच क्वेश्चन इस तरह है जिथे उत्थे रिपीटिड जिहड़े क्वेश्चन ने उन्होंने देखने मिले। सो उस ऑब्जेक्शन नू लैके एक साहिल नां दे स्टूडेंट ने 15 जून नू मेल पाई सी, जिस विच उन्होंने लिखा सी मैरिटोरियस नू कि बेनती है कि 11 जून नू होण वाली मैरिटोरियस स्कूल की प्रीख्या साडे वल्लों दित्ती गई, जिस तों बाद 14 जून नू इस प्रीख्या की उत्तर कुंजी विभाग वालों जारी की गई, जिस प्रश्न बुकलैट 3 की उत्तर कुंजी विच बहुत सारिया गलतियां सन
ਕਿਰਪਾ ਕਰਕੇ ਇਹਨਾਂ ਗਲਤੀਆਂ ਨੂੰ ਸੁਧਾਰਿਆ ਜਾਵੇ ਤਾਂ ਜੋ ਪ੍ਰਖਿਆਰਤੀ ਦਾ ਨੁਕਸਾਨ ਨਾ ਹੋਵੇ। ਹੁਣ ਇਸ ਮੇਲ ਦੇ ਆਨਸਰ ਦੇ ਵਿੱਚ ਮੈਰੀਟੋਰੀਅਸ ਦੇ ਹੈੱਡਕੁਆਰਟਰ ਦੇ ਵੱਲੋਂ ਇੱਕ ਕਾਲ ਕੀਤੀ ਜਾਂਦੀ ਆ। 20 ਜੂਨ ਨੂੰ ਉਹਨਾਂ ਨੂੰ ਕਾਲ ਆਉਂਦੀ ਆ, 4 ਮਿੰਟ ਉਹਨਾਂ ਦੀ ਗੱਲਬਾਤ ਹੁੰਦੀ ਆ, ਜਿਸ ਦੇ ਵਿੱਚ ਉਹਨਾਂ ਨੂੰ ਦੱਸਿਆ ਜਾਂਦਾ ਕਿ ਜਿਹੜੇ ਤੁਹਾਡੇ ਕੋਈ ਵੀ ਜਿਹੜੇ ਆਨਸਰ ਜਿਹੜੇ ਰਿਪੀਟ ਹੋਏ ਉਸਦੇ ਤੁਹਾਨੂੰ ਗ੍ਰੇਸ ਮਾਰਕਸ ਜਿਹੜੇ ਆ ਉਹ ਜ਼ਰੂਰ ਦਿੱਤੇ ਜਾਣਗੇ, ਤੁਹਾਡਾ ਨੁਕਸਾਨ ਨਹੀਂ ਹੋਣ ਦਿੱਤਾ ਜਾਊ। ਇਸੇ ਤਰੀਕੇ ਦੀ ਇੱਕ ਹੋਰ ਕੰਪਲੇਂਟ ਜਿਹੜੀ ਹੈ ਮੋਹਨ ਜਾ ਨਾਂ ਦੇ ਸਟੂਡੈਂਟ ਵੱਲੋਂ ਪਾਈ ਜਾਂਦੀ ਹੈ 15 ਜੂਨ ਨੂੰ, ਜਿਸ ਦੇ ਵਿੱਚ ਉਹਨਾਂ ਨੇ ਆਪਣੇ ਰਿਪੀਟਿਡ ਕੁਸ਼ਚਨ ਬਾਰੇ ਇਹਨਾਂ ਨੂੰ ਮੈਰੀਟੋਰੀਅਸ ਨੂੰ ਦੱਸਿਆ ਅਤੇ ਮੈਰੀਟੋਰੀਅਸ ਨੇ 20 ਜੂਨ ਨੂੰ ਅਫੀਸ਼ੀਅਲ ਇਹਨਾਂ ਨੂੰ ਮੇਲ ਸੈਂਡ ਕੀਤੀ, ਜਿਸ ਵਿੱਚ ਉਹਨਾਂ ਨੇ ਲਿਖਿਆ ਕਿ ਪਲੀਜ਼ ਸ਼ੇਅਰ ਡਿਟੇਲਸ ਐਂਡ ਆਲਸੋ ਯੂਅਰ ਮੋਬਾਈਲ ਨੰਬਰ। ਯਾਨੀ ਇਹਨਾਂ ਨੇ ਆਪਣਾ ਮੋਬਾਈਲ ਨੰਬਰ ਨਹੀਂ ਸ਼ੋ ਕੀਤਾ ਹੋਊਗਾ ਜਾਂ ਨਹੀਂ ਇਹਨਾਂ ਨੂੰ ਲਿਖਿਆ ਹੋਊਗਾ, ਜਿਸ ਕਰਕੇ ਇਹਨਾਂ ਨੇ ਮੈਰੀਟੋਰੀਅਸ ਨੇ ਮੋਹਨ ਜਾ ਤੋਂ ਇਹਨਾਂ ਦਾ ਮੋਬਾਈਲ ਨੰਬਰ ਮੰਗਿਆ ਤਾਂ ਜੋ ਇਹਨਾਂ ਨੂੰ ਕਾਲ 'ਤੇ ਦੱਸ ਸਕਣ। ਫਿਰ ਇਹਨਾਂ ਨੇ 22 ਜੂਨ ਨੂੰ ਆਪਣਾ ਜਿਹੜਾ ਫੋਨ ਨੰਬਰ ਸੈਂਡ ਕੀਤਾ, ਪਰ ਅਜੇ ਤੱਕ ਇਹਨਾਂ ਨੂੰ ਕਾਲ ਤਾਂ ਨਹੀਂ ਆਈ, ਪਰ ਆਉਣ ਵਾਲੇ 1-2 ਦਿਨਾਂ ਵਿੱਚ ਹੋ ਸਕਦਾ ਇਹਨਾਂ ਨੂੰ ਕਾਲ 'ਤੇ ਉਸ ਤਰੀਕੇ ਦੀ ਹੀ ਜਾਣਕਾਰੀ ਦਿੱਤੀ ਜਾਵੇ ਜਿਵੇਂ ਸਾਹਿਲ ਨਾਂ ਦੇ ਸਟੂਡੈਂਟ ਨੂੰ ਦਿੱਤੀ ਗਈ। ਸੋ ਮੇਰੇ ਕਹਿਣ ਦਾ ਮਤਲਬ ਸਟੂਡੈਂਟ ਤੁਹਾਨੂੰ ਇਹ ਆ ਕਿ ਹਜੇ ਤਾਂ ਇਹ ਪ੍ਰੋਸੈਸ ਚੱਲ ਰਿਹਾ ਕਿ ਤੁਹਾਡੀ ਜਿਹੜੀ ਆਨਸਰ ਕੀ ਦੇ ਵਿੱਚ ਗਲਤੀਆਂ ਹੋਈਆਂ ਉਹਨਾਂ ਨੂੰ ਠੀਕ ਕੀਤਾ ਜਾ ਰਿਹਾ, ਐਂਡ ਉਹਨਾਂ ਰਿਗਾਰਡਿੰਗ ਜਿਹੜੇ ਸਟੂਡੈਂਟ ਦੇ ਜਿਹੜੇ ਇਸ਼ੂ ਨੇ ਉਹ ਮੇਲ ਚੈੱਕ ਕੀਤੀਆਂ ਜਾ ਰਹੀਆਂ, ਉਹਨਾਂ ਨੂੰ ਉਹਨਾਂ ਦੇ ਇਸ਼ੂ ਬਾਰੇ ਦੱਸਿਆ ਜਾ ਰਿਹਾ। ਸੋ ਇਸ ਐਕਟੀਵਿਟੀ ਤੋਂ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਜਿਹੜਾ ਤੁਹਾਡਾ ਰਿਜ਼ਲਟ ਹੈ ਉਹ ਜੂਨ ਦੇ ਲਾਸਟ ਵਿੱਚ ਜਾਂ ਫਿਰ ਜੁਲਾਈ ਦੇ ਫਸਟ ਵੀਕ ਵਿੱਚ ਆਉਣ ਦੀ ਉਮੀਦ ਹੈ, ਕਿਉਂਕਿ ਡਿਪਾਰਟਮੈਂਟ ਨਾਲ ਮੇਰੀ ਵੀ ਗੱਲ ਹੋਈ ਆ, ਉਹਨਾਂ ਵੱਲੋਂ ਇਹ ਆਸ਼ਵਾਸਨ ਜਿਹੜਾ ਦਿੱਤਾ ਗਿਆ ਸਾਨੂੰ ਕਿ ਜਿਹੜਾ ਸਾਨੂੰ ਵੀ ਇਸ ਗੱਲ ਦੀ ਬਹੁਤ ਜ਼ਿਆਦਾ ਟੈਨਸ਼ਨ ਹੈ ਕਿ ਸਟੂਡੈਂਟ ਦੀ ਜਿਹੜੇ ਰਿਜ਼ਲਟ ਆ ਉਹ ਜਲਦੀ ਤੋਂ ਜਲਦੀ ਅਨਾਊਂਸ ਕਰ ਦਿੱਤਾ ਜਾਵੇ ਤਾਂ ਜੋ ਸਟੂਡੈਂਟ ਦੀ ਐਡਮਿਸ਼ਨ ਜਲਦੀ ਹੋ ਸਕੇ, ਐਡਮਿਸ਼ਨ ਜਲਦੀ ਹੋਊਗੀ ਤੁਹਾਡੀ ਕਲਾਸਾਂ ਜਲਦੀ ਲੱਗਣਗੀਆਂ, ਔਰ ਜਿਨ੍ਹਾਂ ਦਾ ਮੈਰੀਟੋਰੀਅਸ ਦੇ ਵਿੱਚ ਸਿਲੈਕਸ਼ਨ ਨਹੀਂ ਹੁੰਦੀ ਉਹ ਕਿਸੇ ਅਦਰ ਸਕੂਲ ਦੇ ਵਿੱਚ ਆਪਣੀ ਐਡਮਿਸ਼ਨ ਲੈ ਸਕਣ। ਸੋ ਇਸ ਗੱਲ ਦੀ ਡਿਪਾਰਟਮੈਂਟ ਨੂੰ ਵੀ ਪੂਰੀ ਟੈਨਸ਼ਨ ਹੈ, ਸੋ ਤੁਹਾਨੂੰ ਇਸ ਗੱਲ ਦੀ ਬਿਲਕੁਲ ਵੀ ਵਰੀ ਕਰਨ ਦੀ ਲੋੜ ਨਹੀਂ, ਬਹੁਤ ਹੀ ਜਲਦ ਜਿਹੜਾ ਤੁਹਾਨੂੰ ਆਪਣਾ ਰਿਜ਼ਲਟ ਜਿਹੜਾ ਉਹ ਦੇਖਣ ਨੂੰ ਮਿਲੂਗਾ। ਜਿਸ ਤਰ੍ਹਾਂ ਆਨਸਰ ਕੀ ਦੇ ਵਿੱਚ ਕੁਝ ਮਿਸਟੇਕ ਰਹਿ ਗਈਆਂ ਔਰ ਇਹ ਚਾਹੁੰਦੇ ਨੇ ਡਿਪਾਰਟਮੈਂਟ ਵਾਲੇ ਕਿ ਸਾਡੇ ਰਿਜ਼ਲਟ ਦੇ ਵਿੱਚ ਕੋਈ ਮਿਸਟੇਕ ਨਾ ਰਹਿ ਜਾਏ ਤਾਂ ਜੋ ਰਿਜ਼ਲਟ ਜਿਹੜਾ ਹੈਗਾ ਉਹ ਦੁਬਾਰਾ ਅਨਾਊਂਸ ਕਰਨਾ ਪੈ ਜਾਏ। ਸੋ ਇਸ ਕਰਕੇ ਉਹ ਚੰਗੀ ਤਰ੍ਹਾਂ ਵਾਚ ਕੇ ਉਹ ਚੰਗੀ ਤਰ੍ਹਾਂ ਇਸ ਰਿਜ਼ਲਟ ਨੂੰ ਪ੍ਰਪੇਅਰ ਕਰਕੇ ਤੁਹਾਡੇ ਸਾਹਮਣੇ ਦੇਣਗੇ ਤਾਂ ਜੋ ਤੁਹਾਨੂੰ ਵੀ ਇਸ ਗੱਲ ਦੀ ਤਸੱਲੀ ਹੋਵੇ ਕਿ ਮੇਰਾ ਜੋ ਰਿਜ਼ਲਟ ਆਇਆ ਉਹ ਬਿਲਕੁਲ ਬਾਖੂਬੀ ਵਧੀਆ ਆਇਆ। ਸੋ ਜਦੋਂ ਵੀ ਤੁਹਾਡਾ ਹੁਣ ਰਿਜ਼ਲਟ ਆਊਗਾ ਜਾਂ ਕੋਈ ਆਪਾਂ ਨੂੰ ਕੋਈ ਨਵੀਂ ਅਪਡੇਟ ਜਿਹੜੀ ਮਿਲਦੀ ਆ ਤਾਂ ਅਸੀਂ ਜ਼ਰੂਰ ਤੁਹਾਡੇ ਨਾਲ ਜਲਦੀ ਸ਼ੇਅਰ ਕਰਾਂਗੇ। ਸੋ ਜੁੜੇ ਰਹੋ ਜੀ ਫਿਰ ਜੈਸਟੂਡੈਂਟ ਦੇ ਨਾਲ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਥੈਂਕ ਯੂ ਵੈਰੀ ਮਚ।